ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਅਤੇ ਆਪਣੇ ਸਥਾਨ 'ਤੇ ਲਿਆਂਦਾ ਗਿਆ। ਸਵਾਲ ਜਵਾਬ ਪੁੱਛਣ ਤੋਂ ਪਹਿਲਾਂ ਦੋ ਤਿੰਨ ਬੇਨਤੀਆਂ ਕਰਨੀਆਂ ਹਨ। ਕੱਲ੍ਹ ਜੋ ਸਮਾਗਮ ਹੋਣਾ ਹੈ, ਕਿਉਂਕਿ ਸਮਾਪਤੀ ਤਾਂ ਵੈਸੇ ਪਰਸੋਂ ਹੈ ਸਮਾਗਮ ਦੀ, ਪਰ ਕੱਲ੍ਹ ਜੋ ਇਤਿਹਾਸਕ ਵਾਰਤਾ ਜੋ ਕਥਾ ਕੀਰਤਨ ਦਾ ਪ੍ਰੋਗਰਾਮ ਹੈ ਉਹ ਕੱਲ੍ਹ ਦਾ ਹੀ ਹੋਵੇਗੀ। 8:30 ਤੱਕ ਵੱਜ ਜਾਣਗੇ। ਕੱਲ੍ਹ ਥੋੜ੍ਹਾ ਸਮਾਂ ਵੱਧ ਲੱਗ ਸਕਦਾ, ਕਿਉਂਕਿ ਜਿਹੜੇ ਬੱਚੇ ਸਾਡੇ ਰਹਿ ਗਏ ਹਨ ਅਤੇ 4 ਬੱਚੇ ਪਿੱਛੇ ਬੈਠੇ ਸਨ, ਉਹਨਾਂ ਨੂੰ ਅਸੀਂ ਸਮਾਂ ਨਹੀਂ ਦੇ ਸਕੇ, ਕਿਉਂਕਿ ਸਮਾਂ ਸੀਮਤ ਸੀ। ਉਹਨਾਂ ਬੱਚਿਆਂ ਤੋਂ ਅਸੀਂ ਖਿਮਾ ਮੰਗਦਿਆਂ ਹੋਇਆ ਬੇਨਤੀ ਕਰਦੇ ਹਾਂ ਕਿ ਕੱਲ੍ਹ ਉਹ ਬੱਚੇ ਨੇ ਚੁਬਈ ਸਾਹਿਬ ਦਾ ਪਾਠ ਸੁਣਾਉਣਾ ਸੀ, ਹੋਰ ਇੱਕ ਬੱਚੇ ਰਹਿ ਗਏ ਹਨ, ਸੋ ਕੱਲ੍ਹ ਤੁਸੀਂ ਸਾਰਿਆਂ ਹੀ ਬੱਚਿਆਂ ਨੂੰ ਜਿਹੜੇ ਵੀ ਰਹਿ ਗਏ ਹਨ, ਜਿਹੜੇ ਪਹਿਲੇ ਹਾਜ਼ਰੀ ਭਰ ਚੁੱਕੇ ਹਨ, ਉਹ ਆਪਣੀ ਖੇਚਲ ਉਹ ਉੱਥੇ ਹਾਜ਼ਰੀ ਨਹੀਂ ਭਰਨਗੇ, ਪਰ ਜਿਹੜੇ ਬੱਚੇ ਰਹਿ ਗਏ ਹਨ ਉਹਨਾਂ ਨੇ ਹਾਜ਼ਰੀ ਕੱਲ੍ਹ ਭਰਨੀ ਹੈ। ਰਾਜਾ ਵੀਰ ਜੀ ਇਤਿਹਾਸ ਸਰਵਣ ਕਰਾਵਾਂਗੇ, ਕੋਮਲ ਵੀਰ ਜੀ, ਦਿਲਪ੍ਰੀਤ ਜੀ ਨਾਲ ਸਾਰਿਆਂ ਦੀ ਹਾਜ਼ਰੀ ਵੀ ਭਰਨੀ ਹੈ। ਨਾਲ ਹੀ ਜਿਹੜੇ ਬੱਚੇ ਹਾਜ਼ਰੀ ਭਰ ਚੁੱਕੇ ਹਨ ਅਤੇ ਜਾਂ ਜਿਹੜੇ ਬੱਚੇ ਕੱਲ੍ਹ ਹਾਜ਼ਰੀ ਭਰਨਗੇ ਉਹਨਾਂ ਨੂੰ ਵੀ ਸਤਿਕਾਰ ਸਾਰਿਆਂ ਬੱਚਿਆਂ ਨੂੰ ਵੀ ਕੱਲ੍ਹ ਦਿੱਤਾ ਜਾਣਾ। ਜਿਵੇਂ ਕੋਮਲ ਜੀ ਨੇ ਦੱਸਿਆ ਕਿ ਇੱਕ ਸਿੱਖ ਅਤੇ ਇੱਕ ਗੌਰ ਇਹ ਵੀ ਜਿੰਨਾ ਕੀਤਾ ਜਾਣਾ ਹੈ, ਜਿਹੜੇ ਸਿੱਖ ਇਤਿਹਾਸ ਦੀ ਜਾਣਕਾਰੀ ਸੰਗਤਾਂ ਦੇ ਵਿੱਚ ਦੇਣਗੇ। ਉਸਦੇ ਉਪਰੰਤ ਜਿਹੜਾ 29 ਤਰੀਕ ਦਾ ਪ੍ਰੋਗਰਾਮ ਹੈ, 29 ਤਰੀਕ ਨੂੰ ਸ਼੍ਰੀ ਗੁਰੂ ਰਾਮਦਾਸ ਗੁਰਮਤ ਸੰਗੀਤ ਵਿਦਿਆਲਿਆ ਅਤੇ ਮੇਰੇ ਸਾਰੇ ਨੌਜਵਾਨ ਵੀਰ ਜਿਹੜੇ ਬੈਠੇ ਹਨ, ਜਿਹੜੇ ਸਮਾਗਮ ਚਲਾ ਰਹੇ ਹਨ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਉਹ 3 ਵਜੇ ਤੋਂ ਡਰਾਇੰਗ ਕੰਪੀਟੀਸ਼ਨ ਜਿਹੜਾ ਰੱਖਿਆ ਗਿਆ ਉਹ ਹੋਵੇਗਾ, ਜਿਸ ਦੇ ਵਿੱਚ ਪਲੇ ਗਰੁੱਪ ਲੈ ਕਰਕੇ ਹਾਈ ਸਕੂਲ ਦੇ ਬੱਚੇ ਆਪਣਾ ਇਸਦੇ ਵਿੱਚ ਉਹ ਡਰਾਇੰਗ ਕਰਨਗੇ। ਪਾਰਕ ਲਗਭਗ ਸਾਰੇ ਬੱਚੇ ਸਾਡੇ ਪਾਸੋਂ ਲੈ ਚੁੱਕੇ ਹਨ, ਜਿਨ੍ਹਾਂ ਨੇ ਅਜੇ ਨਹੀਂ ਗਏ ਉਹ ਵੀ ਲੈ ਕਰਕੇ ਆਪਣੇ ਆਪਣੇ ਨਾਮ ਬੱਚੇ ਲਿਖਵਾ ਦੇ ਹਾਂ। ਭਾਵੇਂ ਕੋਈ 10ਵੀਂ ਦਾ ਬੱਚਾ ਹੈ, ਭਾਵੇਂ ਕੋਈ 3 ਜੀ ਦਾ ਬੱਚਾ ਹੈ, ਭਾਵੇਂ ਕੋਈ 1ਵੀਂ ਕਲਾਸ 2ਵੀਂ ਕਲਾਸ ਦਾ ਬੱਚਾ, ਸਾਰਿਆਂ ਵਾਸਤੇ ਹੀ ਇਹ ਡਰਾਇੰਗ ਕੰਪੀਟੀਸ਼ਨ ਹੁੰਦਾ। ਛੋਟੇ ਬੱਚਿਆਂ ਨੇ ਸਿਰਫ ਕਲਰ ਕਰਨੇ ਹਨ, ਉਹਨਾਂ ਨੂੰ ਪਿਕਚਰ ਦਿੱਤੀ ਜਾਏਗੀ। ਵੱਡੇ ਬੱਚੇ ਜਿਹੜੇ ਹਨ ਉਹ ਪਿਕਚਰ ਬਣਾਉਣਗੇ ਅਤੇ ਕਲਰ ਕਰਨਗੇ, ਉਹਨਾਂ ਨੂੰ ਸਬਜੈਕਟ ਦਿੱਤਾ ਜਾਵੇਗਾ ਜਾਂ ਤਸਵੀਰ ਦਿੱਤੀ ਜਾਏਗੀ, ਤਸਵੀਰ ਨੂੰ ਦੇਖ ਕਰਕੇ ਬਣਾਉਣਾ ਹੋਵੇਗਾ। ਸਿੱਖੀ ਧਰਮ ਦੇ ਬਾਰੇ ਹੀ ਇਹ ਕੰਪੀਟੀਸ਼ਨ ਹੋਵੇਗਾ। ਨਾਲ ਬੜੇ ਸੁੱਕੇ ਜਿਹੇ ਛੋਟੇ ਬੱਚਿਆਂ ਪਾਸੋਂ ਜਿਵੇਂ ਜੈਕਾਰਾ ਕਿਹੜਾ ਹੈ, ਸਾਡੇ ਗਾਲ ਤਖਤ ਕਿਹੜੇ ਹਨ, 5 ਪਿਆਰੇ ਕਿਹੜੇ ਹਨ, 4 ਸਾਹਿਬਜ਼ਾਦੇ ਕਿਹੜੇ ਹਨ, ਇਹ ਛੋਟੇ ਬੱਚਿਆਂ ਪਾਸੋਂ ਸਵਾਲ ਵੀ ਪੁੱਛੇ ਜਾਣਗੇ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਬੈਠੀਆਂ ਹਨ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਹਾਡੇ ਆਂਢ ਗੁਆਂਢ ਕੋਈ ਵੀ ਹੋਵੇ ਸਾਰਿਆਂ ਨੂੰ ਅੱਗੇ ਖਬਰ ਪਹੁੰਚਾਓ, ਕਿਉਂਕਿ ਇਹ ਅਸੀਂ ਆਪਣੇ ਬੱਚਿਆਂ ਨੂੰ ਪਰਿਪੱਕ ਕਰਨਾ ਹੈ, ਵਿਆਹ ਕਰਕੇ ਵੱਡੇ ਹੋ ਕਰਕੇ ਸਾਡੇ ਬੱਚੇ ਜਿਹੜੇ ਹਨ ਉਹ ਸਿੱਖੀ ਵਿੱਚ ਪੱਕੇ ਪੂਰਨ ਹੋ ਜਾਣ, ਇਸ ਕਰਕੇ ਛੋਟੇ ਬੱਚਿਆਂ ਵਾਸਤੇ ਕੰਪੀਟੀਸ਼ਨ ਰੱਖਿਆ ਹੈ। ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਨੇ ਪਰਸੋਂ ਵੀ ਹਾਜ਼ਰੀ ਲਾਣੀ ਹੈ ਅਤੇ ਕੱਲ੍ਹ ਵੀ ਹਾਜ਼ਰੀ ਲਾਣੀ ਹੈ। ਗੁਰਦੁਆਰਾ ਸਿੰਘ ਤੇਗ ਬਹਾਦਰ ਰਾਮਨਗਰ ਵਿਖੇ ਵੀ ਸਮਾਗਮ ਚੱਲ ਰਹੇ ਹਨ। ਕੱਲ੍ਹ ਉੱਥੇ ਸਮਾਗਮ ਦੀ ਸਮਾਪਤੀ ਹੋਵੇਗੀ। ਕੱਲ੍ਹ 10:30 ਤੋਂ 11:30 ਵਜੇ ਤੱਕ ਉੱਥੇ ਨਾਮ ਸਿਮਰਨ, ਜਪਜੀ ਸਾਹਿਬ ਦੇ ਪਾਠ, ਚੁਬਈ ਸਾਹਿਬ ਦੇ ਪਾਠ, ਨਾਲ ਇਤਿਹਾਸ ਦੀ ਗੜੀ ਜੋ ਚੱਲ ਰਹੀ ਹੈ ਉਹ ਵੀ ਸੰਗਤਾਂ ਦੇ ਤਰੱਕੀ ਰਾਣੀ ਹੈ, ਉੱਥੇ ਵੀ ਕੱਲ੍ਹ ਸਵਾਲ ਜਵਾਬ ਪੁੱਛੇ ਜਾਣੇ ਹਨ। ਸੋ ਜਿਹੜੀਆਂ ਸੰਗਤਾਂ ਇੱਥੇ ਬੈਠੀਆਂ ਹਨ ਜਿਹੜੀਆਂ ਉੱਥੇ ਪਹੁੰਚ ਸਕਦੀਆਂ ਹੋਣ, ਜ਼ਰੂਰ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੁਖਮਨੀ ਸੇਵਾ ਸੁਸਾਇਟੀ ਵੱਲੋਂ ਚੱਲ ਰਹੀ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ, ਜਿਸਦੇ ਵਿੱਚ ਕੱਲ੍ਹ ਜੋ ਹੈ ਉਹ ਸਰਦਾਰ ਸੁਰਿੰਦਰ ਸਿੰਘ ਜੀ ਛਾਬੜਾ, ਹਰਜੀਤ ਸਿੰਘ ਜੀ ਛਾਬੜਾ, ਉਹਨਾਂ ਦੇ ਗ੍ਰਹਿ ਵਿਖੇ ਵਿਲਨ ਮੈਰਿਜ ਦਾ ਉੱਥੇ ਪ੍ਰੋਗਰਾਮ ਪਰਸੋਂ ਹੋਣਾ ਹੈ। ਕੱਲ੍ਹ ਗੁਰਦੁਆਰਾ ਤੇਗ ਬਹਾਦਰ ਰਾਮਨਗਰ ਵਿਖੇ ਰਵਿੰਦਰ ਸਿੰਘ ਜੀ ਬਗਾਨ ਜਾਤੀ ਸਾਹਿਬ ਉਹਨਾਂ ਵੱਲੋਂ ਰਾਮਨਗਰ ਵਿਖੇ ਕੱਲ੍ਹ ਸਮਾਗਮ ਹੋਣੇ ਹਨ। ਸੋ ਸੰਗਤਾਂ ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰੋ। 5 ਪ੍ਰਸ਼ਨ ਜਿਹੜੇ ਬੱਚਿਆਂ ਵਾਸਤੇ ਪੁੱਛੇ ਜਾਣੇ ਹਨ, ਜਿਹਨਾਂ ਬੱਚਿਆਂ ਨੇ ਜਵਾਬ ਦੇਣੇ ਹਨ ਉਹਨਾਂ ਬੱਚਿਆਂ ਦੀ ਬੇਨਤੀ ਹੈ ਇਸ ਸਾਈਟ 'ਤੇ ਸਾਰੇ ਬੱਚੇ ਆ ਜਾਓ ਅਤੇ ਜਿਹਨਾਂ ਬੱਚਿਆਂ ਨੂੰ ਜਵਾਬ ਆਉਂਦਾ ਹੋਵੇਗਾ, ਜਿਹੜੇ ਬੱਚੇ ਜਵਾਬ ਦੇ ਚੁੱਕੇ ਹਨ ਉਹ ਕਿਸੇ ਨਾ ਹੋਣ, ਜਿਹੜੇ ਨਵੇਂ ਬੱਚੇ ਹਨ ਕੇਵਲ ਉਹਨਾਂ ਬੱਚਿਆਂ ਵਾਸਤੇ, ਕਿਉਂਕਿ ਸਾਰਿਆਂ ਨੂੰ ਉਸਦੀ ਵਾਰੀ ਦੇਣੀ ਹੈ, ਸਾਰਿਆਂ ਦਾ ਸਤਿਕਾਰ ਕਰਨਾ ਹੈ। ਸੋ ਜਿਹੜੇ ਬੱਚੇ ਜਵਾਬ ਦੇ ਚੁੱਕੇ ਹਨ ਉਹ ਇੱਕ ਪਾਸੇ ਬਹਿ ਜਾਣ, ਜਿਹਨਾਂ ਨੇ ਜੇ ਜਵਾਬ ਨਹੀਂ ਦਿੱਤੇ ਉਹ ਕੇਵਲ ਹੱਥਾਂ ਕਰਨਗੇ, ਅਤੇ ਜੇ ਬੱਚਿਆਂ ਨੂੰ ਕੋਈ ਜਵਾਬ ਨਹੀਂ ਦੇ ਪਾਏਗਾ ਤਾਂ ਫਿਰ ਬੱਚਿਆਂ ਵਿੱਚੋਂ ਅਸੀਂ ਇਹ ਸਵਾਲ ਪੁੱਛਾਂਗੇ। ਮੇਰੇ ਨੌਜਵਾਨ ਵੀ ਪਿੱਛੇ ਬੈਠੇ ਹਨ, ਬਾਬੀ ਵੀਰ ਜੀ, ਕੋਮਲ ਜੀ, ਸਾਡੇ ਸੁਰਿੰਦਰ ਸਿੰਘ ਜੀ ਜੋ ਜਿੱਥੇ ਤੋਂ ਉੱਤੇ ਆਏ ਹਨ ਉਹਨਾਂ ਦੀ ਬੇਨਤੀ ਹੈ ਉਹ ਵੀ ਅੱਗੇ ਆ ਜਾਣ, ਹੋਰ ਸੋਨੂੰ ਬੱਗਾ ਜੀ, ਹਰਵੀਰ ਸਿੰਘ ਜੀ ਖਾਲਸਾ ਜੀ ਸਾਡੇ ਆਏ ਹੋਏ ਹਨ, ਉਹਨਾਂ ਦੀ ਬੇਨਤੀ ਉਹ ਵੀ ਅੱਗੇ ਆ ਜਾਣ, ਕੋਮਲ ਜੀ ਆ ਜਾਣ, ਯਾਦ ਕਰਕੇ ਸਾਰਾ ਸਾਡਿਆਂ ਦਾ ਇਹਨਾਂ ਦਾ ਸਵਾਲ ਜਵਾਬ ਪੁੱਛਣ ਦੇ ਵਿੱਚ ਸਹਿਯੋਗ ਕਰਨ ਦੀ ਕਿਰਪਾ ਕਰੋ। ਸੁਰਜੀਤ ਸਿੰਘ ਜੀ ਖਾਲਸਾ।
ਬੱਚਿਆਂ ਦੇ ਇਤਿਹਾਸ ਵਗੈਰ ਕਾਪੀਆਂ ਬੰਦ ਕਰ ਲਓ। ਬੇਨਤੀ ਹੈ ਬੱਚਿਆਂ ਕਿ ਅਸੀਂ ਸਿਰਫ ਜਾਣਕਾਰੀ ਲੈਣੀ ਹੈ, ਚੀਟਿੰਗ ਨਹੀਂ ਕਰਨੀ, ਨਕਲ ਨਹੀਂ ਕਰਨੀ। ਬੇਨਤੀ ਹੈ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ, ਜਦੋਂ ਪਰਿਵਾਰ ਵਿਛੋੜਾ ਹੁੰਦਾ ਹੈ, ਸਰਸਾ ਨਦੀ ਤੋਂ ਪਾਰ ਹੋ ਜਾਂਦੇ ਹਨ ਅਤੇ ਪਰਿਵਾਰ ਖੇਡੂ ਖੇਡੂ ਹੋ ਜਾਂਦਾ ਹੈ, ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਉੱਥੋਂ ਵੱਖਰੇ ਹੋ ਜਾਂਦੇ ਨੇ। ਅਤੇ ਇਹ ਬੱਚਿਆਂ ਨੇ ਦੱਸਣਾ ਹੈ ਕਿ ਵੱਖਰੇ ਹੋ ਕਰਕੇ ਕਿਸ ਅਸਥਾਨ 'ਤੇ ਉਹਨਾਂ ਨੇ ਰਾਤ ਬੀਤੀ। ਛੋਟੇ ਸਾਹਿਬ ਬੇਟਾ ਕਾਪੀਆਂ ਬੰਦ ਕਰਦੇ ਹੋ, ਇਹ ਗੱਲ ਤੇ ਚੀਟਿੰਗ ਨਹੀਂ ਕਰਨੀ, ਜਿਹੜਾ ਕਾਪੀ ਖੋਲ੍ਹੇਗਾ ਉਹਨੂੰ ਨਹੀਂ ਪੁੱਛਿਆ ਜਾਏਗਾ। ਮੇਰਾ ਸਵਾਲ ਫਿਰ ਸੁਣੋ ਇੱਕ ਵਾਰੀ, ਪਰਿਵਾਰ ਵਿਛੋੜਾ ਹੋਣ ਤੋਂ ਬਾਅਦ ਪਹਿਲੀ ਰਾਤ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਕਿਸ ਸਥਾਨ ਤੇ ਚਲੇ? ਹੋਰ ਕੋਈ ਪ੍ਰਚਾਰ? ਮੈਨੂੰ ਬੜਾ ਸ਼ੌਕ ਹੈ ਕਰਮੀ ਜੀ ਮੈਨੂੰ ਬੁਲਾਉਂਦੇ ਨੇ, ਪਹਿਲੇ ਫਤਿਹ ਬੁਲਾਓ ਉਸਦੇ ਬਾਅਦ ਜਵਾਬ। ਬਿਲਕੁਲ ਸਹੀ ਜਵਾਬ, ਜਿਹੜੇ ਬੱਚੇ ਗਲਤ ਜਵਾਬ ਦੇ ਗਏ ਸੁਣ ਲਓ। ਹੁਣੇ ਰਾਜਾ ਮਿੱਤਰ ਜੀ ਆਪਨੂੰ ਦੱਸਿਆ ਸੀ ਨਾ ਕਿ ਸਭ ਤੋਂ ਪਹਿਲਾਂ ਗੁੱਪਾ ਮਾਸ਼ਕੀ ਦੇ ਘਰ ਉਹਨਾਂ ਨੇ ਲਾਸ ਬਿਤਾਈ, ਉਸ ਤੋਂ ਬਾਅਦ ਫਿਰ ਅੱਗੇ ਗਏ ਨੇ। ਅਸੀਂ ਬਿਲਕੁਲ ਸਹੀ ਵਾਰ ਪੁੱਛਣ ਸਾਡੇ ਕੋਲ ਰਾਜਾ ਮਿੱਤਰ ਜੀ ਬਣਾਏ ਨੇ, ਉਹ ਆਪ ਹੀ ਦੇਖੋ। ਗੁੱਪਾ ਮਾਸ਼ਕੀ ਦੇ ਘਰ ਰਾਤ ਠਹਿਰੇ, ਗੁੱਪਾ ਮਾਸ਼ਕੀ ਦੇ ਘਰੋਂ ਇੱਕ ਸਿੱਖ ਜਿਹੜਾ ਸੀ ਉਹ ਉਹਨਾਂ ਨੂੰ ਆਪਣੇ ਘਰ ਲੈ ਗਿਆ। ਗੁੱਪਾ ਮਾਸ਼ਕੀ ਦੇ ਘਰੋਂ ਇੱਕ ਸਿੱਖ ਉਹਨਾਂ ਨੂੰ ਆਪਣੇ ਘਰ ਲੈ ਗਿਆ। ਕਿਸ ਉਸ ਪਿੰਡ ਦਾ ਨਾਮ ਦੱਸਦਾ ਔਰ ਉਸ ਬੰਦੇ ਦਾ ਨਾਮ ਵੀ ਦੱਸਦਾ ਹੈ ਜਿਹੜਾ ਗੁੱਪਾ ਮਾਸ਼ਕੀ ਦੇ ਘਰੋਂ ਆਪਣੇ ਘਰ ਪਰਿਵਾਰ ਲੈ ਗਿਆ। ਕਿਸੇ ਨੂੰ ਆਂਸਰ ਦੱਸਣਾ ਨਹੀਂ ਹੈ, ਜਿਹੜੀ ਵਾਰੀ ਨਹੀਂ ਆਈ ਉਹ ਆ ਜਾਊਗਾ, ਜਿਹੜੀ ਵਾਰੀ ਨਹੀਂ ਆਈ। ਨਾਮ ਦੱਸਣਾ ਹੈ ਜੋ ਲੈ ਕੇ ਗਿਆ, ਜਿਹੜਾ ਸਿੰਘ ਲੈ ਕੇ ਗਿਆ ਸੀ ਨਾ ਆਪਣੇ ਘਰ, ਉਹਦਾ ਨਾਮ ਦੱਸਣਾ ਹੈ, ਜਗ੍ਹਾ ਦਾ ਨਾਮ ਨਹੀਂ ਦੱਸਣਾ, ਉਸ ਇਨਸਾਨ ਦਾ ਨਾਮ, ਪਿੰਡ ਦਾ ਨਾਮ ਦੱਸਣਾ ਜਿਸ ਪਿੰਡ ਲੈ ਕੇ ਗਿਆ। ਪਿੰਡ ਦਾ ਨਾਮ ਇੱਕ ਦੋ ਨਾਮ ਬੋਲ ਦੋ। ਸਹੇੜੀ ਬਿਲਕੁਲ ਸਹੀ ਦੱਸਿਆ, ਲੈ ਕੇ ਕੌਣ ਗਿਆ ਸੀ? ਹਾਂ ਇਹ ਕੋਈ ਨਹੀਂ ਬੋਲਦਾ, ਇਹ ਤਾਂ ਗਿਆ ਉਸ ਨੂੰ, ਇਹ ਜੀ ਗੱਲ ਤੇ ਆ ਦੱਸੋ ਜਿਹੜਾ। ਕਿਉਂ ਦੱਸ ਰਹੇ ਹੋ, ਕੀ ਫਾਇਦਾ? ਫਿਰ ਸਵਾਲ ਜਵਾਬ ਕਰਨ ਦਾ ਫਾਇਦਾ ਹੀ ਨਹੀਂ ਕੋਈ ਪਤਾ। ਚਲੋ ਕੋਈ ਹੋਰ ਬੱਚਾ? ਤੂੰ ਜਵਾਬ ਦੇ ਦਿੱਤੀ ਪਹਿਲੇ, ਜੋ ਪਹਿਲੇ ਕਿਉਂ ਆ ਗਏ? ਹਲੋ ਸ਼ਿਕਾਇਤ ਕੀਤੀ ਔਰ ਕਿਹੜੀ ਕੋਤਵਾਲੀ ਦੇ ਵਿੱਚ ਉਸਨੂੰ ਕੈਦ ਕੀਤਾ ਗਿਆ?
بڑے سوکھے سوال نے، بہت سوکھے سوال ہے، بولے